ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਣੀ ਡੈਰੀ ਤੇ ਨੀਲੀ ਰਾਵੀ ਦਾ ਡਾਇਮੰਡ ਪੀਸ ਪਹੁੰਚਿਆ। 5 ਮਹੀਨਿਆਂ ਦੀ ਮੈਂ ਗੱਭਣ ਹੈ। ਹੁਣ ਮੈਂ ਥੱਲੇ ਹੋਊਗਾ 10.5 11 ਕਿਲੋ ਦੁੱਧ। ਤੇ ਆ ਇਹਦਾ ਕੱਟਾ ਪਾਰਸ ਦਾ ਤੁਹਾਡੀ ਬਿਊਟੀ ਹੈ ਬੱਚੇ ਦੀ। ਆ ਮਗਰ ਬੱਚਾ ਇਹਦੇ ਆ ਤੇ ਲਗਭਗ ਹੋ ਕੱਟਾ 10 ਮਹੀਨਿਆਂ ਦਾ। 10 ਮਹੀਨੇ ਦਾ ਬੱਚਾ ਹੋਊਗਾ ਮਗਰ ਇਹਦੇ। ਤੇ ਐਤਕੀ ਡਾਇਮੰਡ ਤੋਂ ਗੱਭਣ ਆ ਜੀ, 5.5 ਮਹੀਨੇ ਦੀ ਗੱਭਣ ਹੈ। ਕਰਮ ਵਾਲੀ ਪਰਮਾਤਮਾ ਲੰਮੀ ਉਮਰ ਕਰੇ ਇਹਨੂੰ। ਤੇ ਆਪਾਂ ਇਹਦੀ ਜਦੋਂ ਤਾਜ਼ੀ ਸੂਗੀ ਤੇ ਲਾਈਵ ਚਵਾਈ ਕਰਾ ਕੇ ਦਿਖਾਵਾਂਗੇ। ਦੂਜੇ ਸੂਏ ਤੇ ਕੱਢੇ ਨੇ 17.5 ਕਿਲੋ, ਗਾਂ ਤੀਜੇ ਸੂਏ ਵਾਸਤੇ ਗੱਭਣ ਕਰਨੀ। ਰੀ ਸੀਗੀ ਨੀਲੀ ਰਾਵੀ ਰੱਖਣ ਦੀ ਘਰੇ, ਪਰਮਾਤਮਾ ਨੇ ਜਿਹੜੀ ਪੂਰੀ ਕੀਤੀ ਹੈ ਬਈ।